ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਸਿੱਧੂ ਤੇ ਬੋਲਦਿਆਂ ਕਿਹਾ ਹੈ ਕਿ ਉਹ ਅਜਿਹੇ ਛੋਟੇ ਮਸਲਿਆਂ ਤੇ ਬੋਲਣਾ ਨਹੀਂ ਸਮਝਦੇ ਸਹੀ। ਉਹਨਾਂ ਨੇ ਪ੍ਰਤੀਕਰਮ ਦਿੱਤਾ ਹੈ, ਹਾਲਾਂਕਿ ਧੰਨਵਾਦੀ ਦੌਰਾ ਸੀ ਅੱਜ ਉਹਨਾਂ ਦਾ, ਪਰ ਸਵਾਲ ਉਹਨਾਂ ਦਾ ਕਿਤੇ ਨਾ ਕਿਤੇ ਮੀਡੀਆ ਦਾ ਇਹ ਸੀ ਸਿੱਧੂ ਨੂੰ ਲੈ ਕੇ, ਪਰ ਨਿੱਜੀ ਮਸਲਾ ਉਹਨਾਂ ਨੇ ਕਰਾਰ ਦਿੱਤਾ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਕੈਪਟਨ ਲੜੀ ਜਾਂਦੇ ਆ ਉਹ ਮੈਨੂੰ ਛੋਟੀਆਂ ਗੱਲਾਂ 'ਚ ਮੈਂ ਨਹੀਂ ਪੈਂਦਾ। ਮਤਲਬ ਜੋ ਸਿੱਧੂ ਅਤੇ ਕੈਪਟਨ ਲੜੀ ਜਾਂਦੇ ਆ ਉਹ ਮੈਨੂੰ ਛੋਟੀਆਂ ਗੱਲਾਂ 'ਚ ਮੈਂ ਨਹੀਂ ਪੈਂਦਾ। ਹੁਣ ਜਿਵੇਂ ਇੱਕ ਜੰਗ ਖਤਮ ਹੋਈ ਹੈ, ਹੁਣ ਦੂਜੀ ਜੰਗ ਸ਼ੁਰੂ ਹੈ ਕੈਪਟਨ ਸਾਹਿਬ ਅਤੇ ਨਵਜੋਤ ਵਿੱਚ, ਦੇਖਦੇ ਕੌਣ ਜਿੱਦਾਂ। ਹੁਣ ਜਿਵੇਂ ਇੱਕ ਜੰਗ ਖਤਮ ਹੋਈ ਹੈ, ਹੁਣ ਦੂਜੀ ਜੰਗ ਸ਼ੁਰੂ ਹੈ ਕੈਪਟਨ ਸਾਹਿਬ ਅਤੇ ਨਵਜੋਤ ਵਿੱਚ, ਦੇਖਦੇ ਕੌਣ ਜਿੱਦਾਂ। ਹੁਣ ਜਿਵੇਂ ਇੱਕ ਜੰਗ ਖਤਮ ਹੋਈ ਹੈ, ਹੁਣ ਦੂਜੀ ਜੰਗ ਸ਼ੁਰੂ ਹੈ ਕੈਪਟਨ ਸਾਹਿਬ ਅਤੇ ਨਵਜੋਤ ਵਿੱਚ, ਦੇਖਦੇ ਕੌਣ ਜਿੱਦਾਂ।